वेलकम बैक। देखो जी, बड़ी सियानी गल है कि वोट तुसी इन्हां नूं ही पाओ, थोड़े वादे पूरे करनगे या नहीं करनगे, पर थोनू हमेशा खुश रखनगे अपनी एक्टिंग दे नाल, सिंगिंग दे नाल ते मेरे नाल कीतियां गल्लां दे नाल। सीएम साहब पहुंच चुके ने, आजो। राइट, आई एम सिटिंग विद द स्टार कास्ट ऑफ मूवी, साडे सीएम साहब ਦੇ ਪਾਜੀ, ਹਰਪਜਨ ਪਾਜੀ, ਕੋਗੀ ਪਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵੈਲਕਮ ਟੂ ਟੈਸ਼ਨ ਦਾ ਪੈਗ। ਕਿਦਾਂ ਪਾਜੀ, ਠੀਕ ਹੋ ਜੀ? ਬਿਲਕੁਲ ਠੀਕ ਠੀਕ। ਤੁਸੀਂ ਦੋਵੇਂ ਤਾਂ ਅੱਗੇ ਵੀ ਆਉਂਦੇ ਰਹਿੰਦੇ ਹੋ ਪਾਜੀ, ਤੁਸੀਂ ਪਹਿਲੀ ਵਾਰ ਆਏ ਹੋ ਜੀ? ਇਹ ਪਹਿਲੀ ਵਾਰੀ ਪੈਗ ਲਾਉਣ ਲੱਗੇ ਆ। ਆਲਰਾਈਟ, ਕਿਦਾਂ ਲੱਗਦਾ ਪਾਜੀ, ਡੈਬਿਊ ਕਰ ਰਹੇ ਹੋ ਤੁਸੀਂ ਪੰਜਾਬੀ? ਹਾਂਜੀ। ਸੋ ਹਾਊ ਇਜ਼ ਦ ਫੀਲਿੰਗ ਪਾਜੀ? ਬਹੁਤ ਅੱਛਾ ਲੱਗ ਰਿਹਾ, ਲਾਈਕ ਮੈਂ ਪੰਜਾਬੀ ਹੈਗਾ ਔਰ ਮੇਰੇ ਮਾਤਾ ਪਿਤਾ ਪੰਜਾਬ ਤੋਂ ਹੈ ਜੀ, पर मैं पैदा पुणे च होया सी और मैंने साउथ च काफी काम किया। आई वर्कड विद द टॉप डायरेक्टर्स लाइक राजमौली तो लेके रजनीकांत, फिर केरला च मोहन लाल, एवरीवन। पर पंजाब जाके एक अपना ही एहसास होंदा है कि आई एम बैक टू माई सॉइल, तो उदा एक नशा ही कुछ और है। दैट्स सो गुड। ऑलराइट, अच्छा भाई, डायरेक्टर साहब इस मूवी दे मुला दा कि डेब्यू कर रहे ने? उन्होंने पहले हिंदी फिल्म्स कीतियां जी, पर पंजाबी पहली फिल्म है विपिन प्राशर दे। बड़ी अच्छी टीम है नाल उन्हां दे, जिहड़े सिनेमाटोग्राफर सी राडी मैम, उन्होंने बड़ी अच्छी अच्छी फिल्मां कीतियां जी बहुत। सो बड़ा वधिया लगदा कि नहीं भाई, एक नवे लैवल ते लैके जा रहे हो पंजाबी इंडस्ट्री नूं, जिवें कि हुण तुसीं शुरू कीता सी, पर हुण मैनूं लगदा नैक्सट लैवल वी तुसीं लैके जाओगे। दैट्स सो गुड। चलो, सारी टीम दी एफर्ट है जी, रल मिल के असीं के कर रहे हैं और अजे भी फिल्मा बना रहे हैं, लोग देख रहे हैं अगे, तो बड़ा वधिया लगता है, अच्छा फील होता है। क्योंकि भाई ट्रेलर बहुत घेंट लगता, प्रोमिसिंग लगता, देख के मजा आता। हम थोड़ी पिछली मूवी अरदास सुपर हिट गई थी, लोगों को बहुत उम्मीदा ने थोड़े तो, थोड़े करैक्टर तो, थोड़ी एक्टिंग तो, थोड़े तो सारा पूरा हो जाएगा इस मूवी चो? बिल्कुल जी, कदे जिंदगी कुछ ऐसा किया ही नहीं कि जिदे ना कोई लोगों को उम्मीद लगे तो बाद में निराशा हो। फिल्म की सक्सैस कितनी बड़ी होंगी छोटी होंगी साढ़े लिए मैटर नहीं करती, गल होंगी कि जो असी किया ईमानदारी ना किया, लोगों को पसंद आए, लोग काम नूं सलाम करन। ते कदी साडे नाल इदां भी नहीं होया कि चंगा काम किया होवे ते बाद विच रिजल्ट चंगे ना आए होण। 100% लोगों की उम्मीद ते पूरा उतरांगे, साडे सीएम साहब एक नवा आयाम देगी पंजाबी सिनेमा नूं। साडे सीएम साहब बारे किदां दा करैक्टर निभा रहे हो? नेगेटिव कैरेक्टर है। नेगेटिव जी? हाँ जी। मैं ना दस्सदा बंदा हस हस के गल्लां कर रहा, जिन्ना शरीफ लग रहा है फिल्म दे विच उन्ना ही शरूर बदमाश। ट्रेलर च इतना लगता है, मैं कहा भाजी शक्लों का बहुत शरीफ लगता है, औखा सी करैक्टर नूं अपने आप दे विच लेके आना? नहीं, की रहिंदा मैनूं जदों मेरे डायरेक्टर ने जदों मैनूं कैरेक्टर दस्सिया सीगा, ये सब तो बड़ा चैलेंज सीगा, क्योंकि मेरे ऑपोजिट लेजेंड है। टू लिव अप टू दैट एक्सपेक्टेशन मैंने मेहनत बहुत करनी सी। एंड जमें भाजी ने कहा कि असी सारे ने अपना हार्डवर्क किया ईमानदारी तो ना ऑडियंस विल टेल अस, इनफैक्ट पब्लिक दसूगी कि अच्छा लग गया या नहीं लग गया। दैट्स सो गुड। भाई अरदास मूवी में तुसी दस्या कि बंदे नूं जिहड़ा रब ते भरोसा रखना चाहिए, ਭਾਜੀ ਐਸਟ੍ਰੋਲੋਜੀ 'ਚ ਬਹੁਤ ਬਲੀਵ ਕਰਦੇ ਹੋ, ਤੁਸੀਂ ਸਲਾਹ ਦਿੱਤੀ ਕੋਈ ਇਹਨਾਂ ਨੂੰ? ਬਿਲਕੁਲ ਜੀ, ਮੈਂ ਸਲਾਹ ਦਿੱਤੀ ਇਹਨਾਂ ਨੂੰ ਵੀ ਤੁਸੀਂ ਐਸਟ੍ਰੋਲੋਜੀ 'ਚ ਬੜਾ ਵਿਸ਼ਵਾਸ ਕਰਦੇ ਹੋ, ਰੱਬ 'ਤੇ ਵਿਸ਼ਵਾਸ ਜਾਂ ਆਤਮ ਵਿਸ਼ਵਾਸ ਕਰੋ। ਕਹਿੰਦੇ ਮੇਰੇ ਇੱਕ ਦਿਨ ਸੁਪਨੇ ਜਾ ਕੇ ਰੱਬ ਨੇ ਗਿਆ ਸੀ ਵੀ ਪਾਇਆ ਕਰ, ਕਹਿੰਦੇ ਮੈਨੂੰ ਵਿਸ਼ਵਾਸ ਕਰਨਾ ਪਿਆ। ਇਹ ਜਵਾਬ ਵੀ ਤੁਸੀਂ ਦੇ ਸਕਦੇ ਹੋ। ਅੱਛਾ, ਤੁਹਾਨੂੰ ਕਦੀ ਨਹੀਂ ਕਿਹਾ ਸੁਪਨੇ ਜਾ ਕੇ ਰੱਬ? ਭਾਈ ਮੇਰੇ ਰੱਬ ਹੀ ਨਹੀਂ ਸੁਪਨੇ ਜਾਂਦਾ, ਪਤਾ ਨਹੀਂ ਕਿਹੜੀ ਕੰਮ ਕਰਾਵਾਂ ਹੈ ਨਾ, ਦੇਖ ਲੈ। ਮੈਂ ਰੱਬ ਨੂੰ ਕਈ ਵਾਰ ਕਿਹਾ ਰੱਬ ਦਾ ਵਾਸਤਾ ਆ ਜਾ ਕਿਸੇ ਦਿਨ, ਨਹੀਂ ਆਇਆ ਸੀ। ਚਲੋ ਸ਼ੁਕਰ ਹੈ ਭਾਜੀ, ਇੱਦਾਂ ਕੰਮ ਇਹ ਰੱਬ ਦੂਜਿਆਂ ਨੂੰ ਦਿਖਾਉਂਦੇ ਆ ਭਾਜੀ। ਮੂਵੀ ਦੇ ਗਾਣੇ ਭਾਜੀ, ਮੈਨੂੰ ਲੱਗਦਾ ਕਿ ਜਿਸ ਮੂਵੀ 'ਚ ਤੁਸੀਂ ਆਪ ਹੁੰਦੇ ਹੋ ਉਸ ਮੂਵੀ ਦੇ ਗਾਣੇ ਜਿਹੜੇ ਉਹ ਲਾਜਵਾਬ ਹੀ ਹੁੰਦੇ ਨੇ। ਰੀਸੈਂਟਲੀ ਤੁਸੀਂ ਫੈਨ ਦੇ ਵਿੱਚ ਗਾਣਾ ਗਾਇਆ ਸੀ, ਫੈਨ ਫਿਲਮ, ਹਿੰਦੀ ਫਿਲਮ, ਬਹੁਤ ਲਾਜਵਾਬ ਸੀ। ਸੋ ਇਸ ਮੂਵੀ ਦੇ ਗਾਣੇ ਭਾਜੀ ਕਿਸ ਜੋਨਰ ਦੇ ਨਾਲ ਜ਼ਿਆਦਾ ਲਿੰਕ? ਦੇਖੋ, ਸਭ ਤੋਂ ਪਹਿਲੀ ਗੱਲ ਜ਼ਰੂਰੀ ਇਹ ਹੁੰਦਾ ਜੀ ਕਿ ਗਾਣੇ ਸਕ੍ਰਿਪਟ ਦੇ ਲਿਹਾਜ਼ ਨਾਲ, ਫਿਲਮ ਦੇ ਲਿਹਾਜ਼ ਨਾਲ ਜਾਂਦੇ ਕਿ ਨਹੀਂ ਜਾਂਦੇ। ਕਈ ਵਾਰ ਅਸੀਂ ਜ਼ਬਰਦਸਤੀ ਵੀ ਗਾਣੇ ਵਾੜਦੇ ਹਾਂ ਜੀ, ਕਿ ਬਹੁਤ ਜ਼ਰੂਰੀ, ਬਟ ਆਈ ਥਿੰਕ ਉਹ ਗਾਣੇ ਅੱਛੇ ਤਾਂ ਲੱਗਦੇ ਆ ਕਿ ਜਦੋਂ ਫਿਲਮ ਦੇ ਨਾਲ ਕੈਰੇਕਟਰ ਦੇ ਨਾਲ ਵੜ ਕੇ ਕਹਾਣੀ ਨਾਲ ਵੜ ਕੇ ਆਉਣਗੀ। ਵੀ ਤੁਹਾਡਾ ਫੇਵਰੇਟ ਕੋ ਸਟਾਰ ਕੌਣ ਹੈ? ਮੈਨੂੰ ਆਬਵੀਅਸਲੀ ਨਾ ਦੈਟ ਕੰਟਰੋਲ ਕਰਨ ਦੀ ਜ਼ਰੂਰਤ ਨਹੀਂ, ਮੈਂ ਤੁਹਾਨੂੰ ਪਤਾ ਹੀ ਆ ਮੈਂ ਤੁਹਾਡੀ ਕਿੰਨੀ ਤਾਰੀਫ ਕਰਦਾ। ਮੈਂ ਕਿਉਂਕਿ ਮੇਰਾ ਖਿਆਲ ਮੈਂ ਜ਼ਿੰਦਗੀ 'ਚ ਸਭ ਤੋਂ ਜਿਹੜੀਆਂ ਮੈਕਸਿਮਮ ਫਿਲਮਾਂ
ਮੈਨੂੰ ਕਰਨਾ ਮੌਕਾ ਮਿਲਿਆ ਭੁੱਗੀ ਭਾ ਨਾਲ ਹਾਂਜੀ ਜੀ ਆਇਆਂ ਨੂੰ ਅਸਾਂ ਨੂੰ ਮਾਨ ਬਤਰਾ ਦਾ ਡੈਬਿਊ ਇਕੱਠਿਆਂ ਦਾ ਸੀ ਸਰ ਜੀ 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 ਮਿੱਟੀ ਵਾਜਾਂ ਮਾਰਦੀ ਮੇਰਾ ਪਿੰਡ ਮੇਰੇ ਮਾਇਆ ਦਿਲ ਆਪਣਾ ਪੰਜਾਬੀ ਮੇਲੇ ਦਿਲ ਆਪਣਾ ਪੰਜਾਬੀ ਯਾਰਾ ਉਹ ਦਿਲਦਾਰਾ ਬਹੁਤ ਫਿਲਮਾਂ ਸੀ ਇਕੱਠਿਆਂ ਨੇ ਕੀਤੀਆਂ ਜੀ ਸੋ ਆਈ ਥਿੰਕ ਕਿ ਇੱਕ ਮੈਂ ਅਕਸਰ ਗੱਲ ਕਹਿੰਦਾ ਹੁੰਦਾ ਗਾ ਕਿ ਕਲਾਕਾਰ ਦੇ ਨਾਲ ਨਾਲ ਇੱਕ ਬਰੀਕ ਇਨਸਾਨ ਹੋਣਾ ਇੱਕ ਹਾਲਾਤਾਂ ਨੂੰ ਇੱਕ ਜੋ ਮੌਜੂਦਾ ਦੌਰ ਉਹਦੇ ਵਿੱਚ ਕੀ ਹੋ ਰਿਹਾ ਸਮਾਜ ਪ੍ਰਤੀ ਆਲੇ ਦੁਆਲੇ ਪ੍ਰਤੀ ਜਿਹੜਾ ਅਵੇਅਰ ਹੋਣਾ ਸੋ ਇਸ ਗੱਲ ਤੋਂ ਵੀ ਇਸ ਲੈਵਲ 'ਤੇ ਵੀ ਜਦੋਂ ਮੈਂ ਘੁੱਗੀ ਭਾਵਰਾ ਨਾਲ ਅਸੀਂ ਇਕੱਠੇ ਸ਼ੂਟਿੰਗ ਸਿਰਫ ਸ਼ੂਟਿੰਗ ਨਹੀਂ ਇੰਜੋਏ ਕਰਦੇ ਜਿਹੜਾ ਸ਼ੂਟਿੰਗ ਤੋਂ ਬਾਅਦ ਕਿਉਂਕਿ ਸੀਨ ਤਾਂ ਤੁਸੀਂ ਦਿੱਤਾ 5 ਮਿੰਟ ਉਸ ਤੋਂ ਬਾਅਦ ਫਿਰ ਜਿਹੜਾ ਡੇਢ ਦੋ ਘੰਟੇ ਜਿਹੜੀ ਪ੍ਰੈਪਰੇਸ਼ਨ ਹੁੰਦੀ ਹੈ ਅਗਲੇ ਸ਼ਾਟ ਦੀ ਤਾਂ ਉਸ ਟਾਈਮ ਜਿਹੜਾ ਇੰਜੋਏ ਕਰੀਦਾ ਸੋ ਆਈ ਥਿੰਕ ਆਏ ਥੋਰਲੀ ਜਿਹੜਾ ਪਿਛਲੇ 10-12 ਸਾਲ ਕੰਮ ਕਰਕੇ ਸਾਨੂੰ ਲਿਟਰੇਰੀ ਬੈਕਗਰਾਉਂਡ ਇਹਨਾਂ ਦਾ ਕਵੀਸ਼ਰੀ ਨਾਲ ਜੁੜੇ ਰਹੇ ਨੇ ਔਰ ਕਰਨੈਲ ਸਿੰਘ ਪਾਰਸ ਰਾਮੂ ਵਾਲੀ ਆ ਇਹਨਾਂ ਦੇ ਫੈਮਿਲੀ ਚੋਂ ਨੇ ਔਰ ਰਿਲੇਸ਼ਨ ਚੋਂ ਨੇ ਸੋ ਬਹੁਤ ਕੁਛ ਮੈਨੂੰ ਇਹਨਾਂ ਕੋਲੋਂ ਸੁਣਨ ਨੂੰ ਔਰ ਸਿੱਖਣ ਨੂੰ ਮਿਲਿਆ ਉਸੇ ਸਮੇਂ ਦੌਰਾਨ ਹੀ ਮਾਲਵੇ ਦਾ ਕਲਚਰ ਮਾਲਵੇ ਦੀ ਉਹ ਜਿਹੜੀਆਂ ਅਮੀਰ ਵਿਰਾਸਤਾਂ ਨੇ ਮੈਨੂੰ ਇਹਨਾਂ ਤੋਂ ਦੇਖਣ ਸੁਣਨ ਮਿਲੀਆਂ ਆਮ ਇਸ ਫੈਨ ਸਿੰਸ ਅ ਲੌਂਗ ਟਾਈਮ ਚਿੱਠੀਏ ਨਹੀਂ ਚਿੱਠੀਏ ਹੈ ਨਾ ਤਾਂ ਉਹ ਤੋਂ ਸੁਣਦੇ ਆ ਰਹੇ ਹਾਂ ਸਾਨੂੰ ਤਾਂ ਮਜ਼ਾ ਹੀ ਇਸ ਚੀਜ਼ ਦਾ ਆਉਂਦਾ ਕਿ ਚਲੋ ਜਦੋਂ ਗੱਲਾਂ ਅਸੀਂ ਐਕਸਚੇਂਜ ਕਰਦੇ ਹਾਂ ਵੀ ਆਰ ਗੈਟਿੰਗ ਸਮਥਿੰਗ ਫਰੋਮ ਈਚ ਅਦਰ ਦੈਟਸ ਸੋ ਗੁੱਡ ਅੱਛਾ ਭਾਈ ਤੁਸੀਂ ਬਹੁਤ ਸਾਰੇ ਐਕਸਪੀਰੀਅੰਸ ਹੋ ਮਤਲਬ ਬੜੀਆਂ ਸਾਰੀਆਂ ਐਸੀਆਂ ਗੱਲਾਂ ਹੁੰਦੀਆਂ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਜਦੋਂ ਹੁਣ ਜੇ ਕੋਈ ਪੰਜਾਬੀ ਫਿਲਮ ਆਈ ਹੈ ਉਹਦੀ ਓਪਨਿੰਗ 6 ਕਰੋੜ ਲੱਗ ਗਈ ਜਿਹੜੀ ਪੋਸੀਬਲ ਨਹੀਂ ਹੈ ਮੈਨੂੰ ਲੱਗਦਾ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਲੱਗਣੀ ਇਜ਼ ਇਟ ਟਰੂ ਭਾਜੀ ਕਿ ਇੰਨੀ ਓਪਨਿੰਗ ਲੱਗ ਸਕਦੀ ਹੈ ਨਹੀਂ ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਜੀ ਕਿ ਅਗਰ ਪੰਜਾਬੀ ਸਿਨੇਮਾ ਜੋ ਅਸੀਂ ਰੌਲਾ ਪਾਉਣੇ ਜੋ ਅਸੀਂ ਕਹਿੰਦੇ ਹਾਂ ਤਾਂ ਫਿਰ ਤਾਂ ਹੁਣ ਨੂੰ ਬਾਲੀਵੁੱਡ ਨੇ ਵੱਡੇ ਪ੍ਰੋਡਕਸ਼ਨ ਹਾਊਸਿਸ ਨੇ ਟੋਟਲ ਪੰਜਾਬੀ ਸਿਨੇਮਾ ਟੇਕ ਓਵਰ ਕਰ ਲੈਣਾ ਸੀ ਜੀ ਬਿਲਕੁਲ ਸੋ ਬਹੁਤ ਅੱਗੇ ਨਾਲੋਂ ਬਹੁਤ ਫਰਕ ਹੈਗਾ ਅੱਜ ਅੱਛੀ ਫਿਲਮ ਬਣਦੀ ਹੈ ਤਾਂ ਉਹਦੀ ਕੋਈ ਲਿਮਿਟ ਵੀ ਨਹੀਂ ਕਿ ਕੋਈ 4 ਸਾਹਿਬਜ਼ਾਦੇ ਹੈਗੇ 70-70 ਕਰੋੜ ਤੱਕ ਗਈ ਅੰਗਰੇਜ਼ ਆ ਅਰਦਾਸ ਭਾਜੀ ਹੋਰਾਂ ਦੀ ਹੁਣ ਫਿਲਮ ਸੀ ਅੱਛੀ ਫਿਲਮ ਬਣਦੀ ਹੈ ਤਾਂ ਅੱਛਾ ਉਹਦਾ ਆਡੀਅੰਸ ਹੈ ਲੇਕਿਨ ਅਸੀਂ ਜੇ ਕਹੀਏ ਜੀ ਕਿ ਅਸੀਂ ਆਹ ਹੋ ਗਿਆ ਰਿਕਾਰਡ ਹੋ ਗਏ ਟੁੱਟ ਗਏ ਜੇ ਉਹ ਗੱਲਾਂ ਅਲਟੀਮੇਟਲੀ ਉਹਨਾਂ ਦਾ ਤੁਹਾਨੂੰ ਨੁਕਸਾਨ ਹੀ ਹੁੰਦਾ ਹੈਗਾ ਜੀ ਜੋ ਅਸਲੀਅਤ ਆ ਉਹ ਤਾਂ ਅਸਲੀਅਤ ਹੈਗੀ ਜੀ ਲਓ ਇਹ ਸ਼ੁਰੂ ਕਰਦੇ ਹਾਂ ਸਾਡੇ ਸੀਐਮ ਸਾਹਿਬ ਦਾ ਸਿਚੁਏਸ਼ਨਲ ਰਾਊਂਡ ਭਾਈ ਪਹਿਲਾ ਕੁਐਸਚਨ ਤੁਸੀਂ ਇੱਕ ਪਿੰਡ ਦੇ ਵਿੱਚ ਸੀਗੇ ਤੁਸੀਂ ਉੱਥੇ ਵਾਅਦਾ ਕਰਕੇ ਆਏ ਹੋ ਕਹਿੰਦੇ ਕਿ ਮੈਂ ਮੱਖਣ ਵਰਗੀ ਸੜਕ ਬਣਾ ਦੂੰਗਾ 5 ਸਾਲਾਂ 'ਚ 5 ਸਾਲ ਬੀਤ ਗਏ ਮੱਖਣ ਮੁੱਖਣ ਤਾਂ ਕਿਤੇ ਲੱਭਿਆ ਨਹੀਂ ਚਿੱਕੜ ਜ਼ਰੂਰ ਦਿਖ ਰਿਹਾ ਉੱਥੇ ਸੜਕ ਦੇ ਉੱਤੇ ਸੋ ਹੁਣ ਤੁਸੀਂ ਵਾਪਸ ਵੋਟਾਂ ਮੰਗਣ ਜਾਣਾ ਉਹਨਾਂ ਲੋਕਾਂ ਤੋਂ ਕਿਵੇਂ ਮੰਗੋਗੇ ਮੇਰੇ ਖਿਆਲ ਇਹ ਤਾਂ ਲੀਡਰ ਅਕਸਰ ਹੀ ਕਰਦੇ ਹੈਗੇ ਜੀ ਕਿ ਵਾਅਦੇ ਵਫਾ ਹੁੰਦੇ ਨਹੀਂ ਜੀ ਜਿੰਨਾ ਕੁ ਮੈਂ ਦੇਖਿਆ ਤਾਂ ਇਹੀ ਹੁੰਦਾ ਜੀ ਬਸ ਜੀ ਬਹੁਤ ਮੇਰੀ ਕੋਸ਼ਿਸ਼ ਰਹੀ ਮੈਂ ਮੈਨੂੰ ਇਹ ਮਹਿਸੂਸ ਵੀ ਹੁੰਦਾ ਗਾ ਕਿ ਮੈਂ ਤੁਹਾਡੇ ਨਾਲ ਪਿਛਲੀ ਵਾਰ ਵਾਅਦਾ ਕਰਕੇ ਗਿਆ ਸੀ ਸੜਕ ਦਾ ਅਤੇ ਉਹ ਹੋ ਨਹੀਂ ਸਕੀ ਪਰ ਤੁਹਾਨੂੰ ਵੀ ਸਭ ਨੂੰ ਪਤਾ ਹੀ ਹੈਗਾ ਕਿ 5 ਸਾਲ ਦਾ ਸਮਾਂ ਬਹੁਤ ਥੋੜ੍ਹਾ ਸਮਾਂ ਹੁੰਦਾ ਤੁਸੀਂ ਮੈਨੂੰ ਇਸ ਵਾਰ ਮੌਕਾ ਦਿਓ ਜਿਹੜੇ ਤਾਂ ਕਿ ਮੈਂ ਅਧੂਰੇ ਕੰਮ ਬਾਕੀ ਆ ਇਸ ਵਾਰ ਮੈਂ ਪੱਕੇ ਕਰ ਸਕਾਂ ਜੀ ਵਾਹ ਭਾਈ ਵਾਹ ਜੀ ਜੀ ਭਾਈ ਕਰੋ ਭਾਈ ਉਧਰ ਮੈਂ ਕਿੱਦ ਭਾਜੀ ਨਾਲ ਆ ਜੀ ਥੋੜਾ ਆਇਆ ਤੁਹਾਡਾ ਆਇਆ ਫਿਊਚਰ ਬ੍ਰਾਈਟ ਉਧਰ ਲਓ ਜੀ ਸਿਚੁਏਸ਼ਨਲ ਰਾਊਂਡ ਦਾ ਦੂਸਰਾ ਕੁਐਸਚਨ ਕੁਗੀ ਭਾਈ ਨੂੰ ਭਾਈ ਤੁਹਾਡਾ ਬਹੁਤ ਇੰਟਰਸਟਿੰਗ ਆ ਭਾਜੀ ਅੱਛਾ ਤੁਸੀਂ ਵੀ ਇੱਕ ਪਿੰਡ 'ਚ ਗਏ ਸੀ ਤੁਸੀਂ ਸੜਕ ਸੁੜਕ ਦਾ ਵਾਅਦਾ ਨਹੀਂ ਕੀਤਾ ਅਰਕਾ ਤੁਸੀਂ ਵੱਡਾ ਵਾਅਦਾ ਕੀਤਾ ਸੜਕ ਤੋਂ ਵੀ ਹਸਪਤਾਲ ਬਣਾਉਣ ਦਾ ਉਹ ਵੀ ਡੰਗਰਾਂ ਦਾ ਪਰ 5 ਸਾਲਾਂ ਬਾਅਦ ਨਾ ਤਾਂ ਉੱਥੇ ਡੰਗਰ ਲੱਭੇ ਨਾ ਕੋਈ ਡਾਕਟਰ ਲੱਭਿਆ ਉਹ ਜਗ੍ਹਾ ਦਾ ਛੱਪੜ ਬਣ ਗਿਆ ਉਹ 'ਚ ਭਰ ਗਿਆ ਪਾਣੀ ਹੁਣ ਤੁਸੀਂ ਵਾਪਸ ਜਾਣਾ ਲੋਕਾਂ ਤੋਂ ਵੋਟਾਂ ਮੰਗਣੀਆਂ ਦੇਖੋ ਦੋਸਤੋ ਇਸ ਪਿੰਡ ਜਦੋਂ ਮੈਂ ਤੁਹਾਡੇ ਕੋਲ ਪਹਿਲਾਂ ਆਇਆ ਸੀ ਇਲੈਕਸ਼ਨ ਤੋਂ ਪਹਿਲਾਂ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਵੀ ਅਸੀਂ ਇੱਕ ਇੱਥੇ ਐਨੀਮਲ ਹਸਬੈਂਡਰੀ ਦਾ ਹੋਸਪਿਟਲ ਬਣਾਵਾਂਗੇ ਡੰਗਰਾਂ ਦਾ ਹਸਪਤਾਲ ਬਣਾਵਾਂਗੇ ਔਰ ਅਸੀਂ ਬਣਾਇਆ ਜਗ੍ਹਾ ਪਿੰਡ ਵਾਲਿਆਂ ਨੇ ਦਿੱਤੀ ਅਸੀਂ ਉਹਦੇ 'ਤੇ ਬਜਟ ਦਿੱਤਾ ਤੁਹਾਨੂੰ ਹੋਸਪਿਟਲ ਬਣਿਆ ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਪਸ਼ੂ ਪਾਲਣ ਧੰਦੇ ਤੋਂ ਸਾਰੇ ਇੰਨੇ ਦੂਰ ਹੋ ਚੁੱਕੇ ਹਾਂ ਕਿ ਉਹ ਹਸਪਤਾਲ ਖਾਲੀ ਪਿਆ ਰਿਹਾ ਕੋਈ ਉੱਥੇ ਨਾ ਪਿੰਡਾਂ 'ਚ ਲੋਕਾਂ ਨੇ ਹੁਣ ਡੰਗਰ ਰੱਖੇ ਆ ਲਵੇਰਾ ਪਿੰਡਾਂ 'ਚ ਹੈ ਨਹੀਂ ਲੋਕ ਦੁੱਧ ਹੀ ਪਾਉਣ ਆਉਂਦਾ ਪਿੰਡਾਂ ਦੇ ਵਿੱਚ ਇਹ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਅਸੀਂ ਇੰਨਾ ਵਧੀਆ ਤੁਹਾਨੂੰ ਇੱਥੇ ਇੱਥੇ ਇੱਕ ਜਗ੍ਹਾ ਦਿੱਤੀ ਸੀ ਡੰਗਰ ਹਸਪਤਾਲ ਬਣਾ ਕੇ ਪਰ ਉਹ ਖਾਲੀ ਪਿਆ ਔਰ ਇੱਥੇ ਪਾਣੀ ਭਰ ਗਿਆ ਤੁਹਾਡੇ ਪਿੰਡ ਵਾਲੇ ਕੋਲ ਇੰਨੀ ਹਿੰਮਤ ਨਹੀਂ ਹੋਈ ਕਿ ਉੱਥੇ ਮਿੱਟੀ ਪਾ ਕੇ ਉਹਨੂੰ ਥੋੜ੍ਹਾ ਲੈਵਲ 'ਤੇ ਕਰ ਦਈਏ ਘੱਟੋ ਘੱਟ ਛੱਪੜ 'ਤੇ ਨਾ ਬਣੇ ਉੱਥੇ ਵਿਕਾਸ ਕਾਰਜਾਂ ਦੇ ਵਿੱਚ ਸਰਕਾਰ ਨੂੰ ਬਲੇਮ ਕਰਦੇ ਹਾਂ ਪਹਿਲਾਂ ਆਪਣੇ ਅੰਦਰ ਝਾਤੀ ਜ਼ਰੂਰ ਮਾਰ ਕੇ ਦੇਖੋ ਕਿ ਅਸੀਂ ਕਿੱਥੇ ਕਿੱਥੇ ਨਿਗਰ ਰਹੇ ਹਾਂ ਵੈਰੀ ਗੁੱਡ
दोष दोष सारा फिर लोगों का नहीं मेरा सच्चाई है लोग कैमरा भी देख रहे हो कि ताड़ी मार रहे हैं देखो पिंडां दे विच दुध ही दुध पाउण नहीं आंदे भाजी अजकल घरां दे विच गल भाजी पर ढग्गियां नाल अजकल भाजी ट्रैक्टर आ गए ने वाही करन वास्ते गड्डियां के ढग्गे नहीं लगदे मैं यही तो एक बदलाव चेंज की लड़ है ना जी के लै दे के दोष सारा लीडर लोगों का बेचारे का सुट दें एंड भाई तुम नंबर वन बन गए क्या बात है भाई एक शातिर पॉलिटिशियन भाजी ये एक्चुअली फिल्म का प्लॉट है कि फिल्म के भाजी की ऐसा कर रहे हैं जिदे नाल सारी फिल्म हिल जाती है ये थोड़ू देखनी पैनी है फिल्म हूँ लास्ट के कुगी भाजी सानू सुनाउणगे इस फिल्म उन्होंने फेवरेट गाना मेरा फेवरेट गाना जी मैं गाने के वर्ड्स तो हूँ इतना याद नहीं पर मेरा फेवरेट सुनाउणगे भाजी मैं सिर्फ चॉइस दसांगा अपनी साडा जिहड़ा दोस्तों वाला गाना भाजी उहदे दो लाइनां सानू सुना दिओ और बेस्ट सोंग है और मैं अगे भी कह रहे सी कि वो जिहड़ा साडा सोंग है दोस्तों का जिहदे मैं भाजी दे नाल राहुल साडा जिहड़ा आर्टिस्ट है राहुल सिंह वो नाल है तो ये गाना दोस्ती का एंथम बन जाएगा जो गाना एक बारी ऑन एयर हो गया भाजी सुनाओ दो लाइनां मैंने सच्ची याद नहीं गाना ये दुनिया दा गोरख तंदा इस तंदे विच उलझे बंदा ए सुलझाया नहीं सुलझना डांडर दारा रहन दे उलझा ना समझा जगत तमाशा देखी जा चुप कर जा मकबूली ना जगत तमाशा देखी जा चुप कर जा मकबूली ना क्या बात है थैंक यू सो मच भाई थैंक यू फॉर कमिंग इन टच ना भाई आई विश यू गाइस लक कि थोड़ी फिल्म सुपर डुपर हिट जावे एक नवा चेंज एक नवा कांसेप्ट लेके आए हो तुसी ते बेहतरीन एक्टर तो है ही हो तुसी सारे एक बेहतरीन डायरेक्टर का डेब्यू हो रहा सो मैं चाहना बहुत सारे डायरेक्टर्स बहुत सारे नवे एक्टर्स पंजाबी इंडस्ट्री चाहन ताकि जिहड़ी पंजाबी इंडस्ट्री एक नवे मुकाम तक पहुंचे हुण तुसी सारे ने एक एक रीजन देना कि थोड़ी फिल्म नूं घर बैठे बंदा क्यों उठ के देखन जावे सब तो पहला देव भाजी क्योंकि एक आम जनता वास्ते ये फिल्म एक आई ओपनिंग फिल्म हैगी ओके मतलब अखा खुल जाएंगी ये थोड़ी फिल्म देखने के बाद ओके मैं समझता जी पंजाब एक बहुत क्रूशल स्टेज पे खड़ा कि वन ऑफ द मोस्ट इंपोर्टेंट इलेक्शंस जड़ियां होणगियां पंजाब दी हिस्ट्री दी दैट इज इन 2017 सो मैं समझता कि उहदे विच जिन्ना अज यूथ इनवॉल्व होकर पार्टिसिपेट कर रहा है वो फिल्म जरूर तुहाडा कमिंग टाइम्स दे विच डिसीजन बनाउण लई और पॉलिटिक्स दे विच सानू एज ए सोसाइटी नू इनवॉल्व होना किन्ना जरूरी है सो आई थिंक उहदे विच ये फिल्म एक बहुत वड्डा रोल अदा करेगी एंड यू गो मस्ट वॉच दिस फिल्म दैट्स सो गुड बहुत वधिया मैसेज है देखो जी क्योंकि मैं अरदास दी आपां कर रहे सी जदों है ना टशन द पैंग मोदी दस्या सी कि यूनीक कॉन्सेप्ट बनी यूनीक फिल्म है इस करके देखन जाओ और मैं इस फिल्म लिए कह सकता कि इस फिल्म की नॉवल्टी है कि पंजाब की पॉलिटिक्स नू बैकड्रॉप पर रख के या सेंट्रलाइज करके आए कुछ से कदे कोई पंजाबी फिल्म नहीं बनी तो ये नॉवल्टी है पंजाब की पॉलिटिक्स से पहली फिल्म बनी है और मस्ट गो एंड वॉच ਸਾਡੇ ਸੀਮ ਸਾਹਿਬ ਦੈਟਸ ਸੋ ਨਾਈਸ ਹੁਣ ਤੁਹਾਡੀ ਜ਼ਿੰਮੇਵਾਰੀ ਰਹਿ ਗਈ ਆ ਜ਼ਰੂਰ ਜਾਇਓ ਫਿਲਮ ਜ਼ਰੂਰ ਦੇਖ ਕੇ ਆਇਓ ਤਾਂ ਕਿ ਤੁਸੀਂ ਸ਼ਾਇਦ ਆਪਣਾ ਆਉਣ ਵਾਲਾ ਟਾਈਮ ਬਦਲ ਸਕੋ ਸੋ ਕੀਪ ਵਾਚਿੰਗ ਟਚ ਐਂਡ ਦਾ ਪੈਕ